सारे सज्जनों को बेनती की जाती है कि आप अपनी जगह पर बैठ जाओ। आ कुर्सियां तुहाडे वास्ते उठाइया ने, जिन्हें बंदे नूं कुर्सी नहीं मिलती वो किसी दरी से बैठ जाओ भाई, कोई किसी दरख्त चढ़ जाओ नहीं कि बैठ जाओ। सो बेनती करदा कि चुप का दान बख्शो। तुहाडे सामने अज पंजाब के प्रसिद्ध कलाकार मोहम्मद सदीक ते रणजीत कौर अज पुजे हुए ने, हुणे अपना प्रोग्राम पेश ही करने वाले ने। मैं मिन्नत करदा तुहाडी सारे सज्जनां दी कि बैठ जाओ, चुप का दान बख्शो। लो दोवें कलाकार स्टेज वाल आ रहे ने। लो जी, मोहम्मद सदीक और रणजीत कौर स्टेज पर आ गए ने ते अपना प्रोग्राम शुरू करते हैं। अज का प्रोग्राम असी एक धार्मिक गीत शुरू करते हैं, तो ये धार्मिक गीत पेश कर रहे हैं तुहाडे जाने पछाने कलाकार मोहम्मद सदीक। लो जी, परम सत्कार योग भैनों ते भरावो, मैनु हुक्म होया भी मैं आप जी की सेवा दे विच एक धार्मिक गीत पेश करा। तो धार्मिक गीत पेश करन लगा, मेहरबानी करके सुन दी कृपा करनी। जे भव जल लंघना नी जिंदड़िए पढ़ सतगुर दी बाणी, जग चार दिना दा मेला नी तेरे हाथ नी आउणा वेला नी, जग चार दिना दा मेला नी तेरे हाथ नी आउणा वेला नी, फिर हो जाऊ तरण दहेला नी जद सिर नू चढ़ गया पानी। जे भव जल लंघना नी जिंदड़िए पढ़ सतगुर दी बाणी, ए हुसन जवानी नहीं रहनी सोहनी जिंदगानी नहीं रहनी, ए हुसन जवानी नहीं रहनी सोहनी जिंदगानी नहीं रहनी, ए चीज बेगानी नहीं रहनी एक रोज हवा हो जानी। जे भव जल लंघना नी जिंदड़िए पढ़ सतगुर दी बाणी, जप नाम बड़े सुख पावेंगी भव सागर नू तर जावेंगी, जप नाम बड़े सुख पावेंगी भव सागर नू तर जावेंगी, जे मान वांग बन जावेंगी निर्छल निरवैर पुराणी। जे भव जल लंघना नी जिंदड़िए पढ़ सतगुर दी बाणी, जे भव जल लंघना नी जिंदड़िए पढ़ सतगुर दी बाणी। ऐसी रब दा प्यार ते हुण आओ जरे मेरे भाई मुछां नू वट दिंदे ने उहनां वास्ते सुणो खद्दर भंडार। हाँ यार गल सुनो सुनो। हाँ जी, ते लाओ तुहाडी सेवा च गीत पेश कीता जा रहा। एक फौजी नौजवान बड़े चिरां मगरों छुट्टी आया ते हाड़ दा महीना चुबारे दे उत्ते मंजे डाह दित्ते जां डाह दित्ता, ते उहदे घरवाली उहदे वास्ते दुध दा गलास लैके जांदी है ते दोनों जने आपस च मिठियां मिठियां प्यार दीआं गल्लां करदे ने। सुनना जरा गौर नाल। वन्ना रंग तेरा पुन्या नू पाउंदा मात, चानण वन्ना रंग तेरा पुन्या नू पाउंदा मात, नी थोड़ा जा नेड़े हो जा सीने चो निकले लाट, थोड़ा जा नेड़े हो जा सीने चो निकले लाट।
ਮਾਲਾ ਵਰਗੇ ਕੇਸ ਤੇਰੇ ਤੇ ਪੁੰਨਿਆ ਵਰਗਾ ਚਿਹਰਾ ਮਸਿਆ ਵਰਗੇ ਕੇਸ ਤੇਰੇ ਤੇ ਪੁੰਨਿਆ ਵਰਗਾ ਚਿਹਰਾ ਤਾਰ ਚ ਫੇਰੇ ਚੁੱਪ ਕਿਵੇਂ ਮੈਂ ਕਰੜਾ ਕਰ ਲਾਂ ਜੇਰਾ ਨਾ ਜਾਣੇ ਕਦ ਪਲ ਪਲ ਕਰਕੇ ਹੋ ਜਾਣੀ ਪ੍ਰਭਾਤ ਨੀ ਥੋੜਾ ਜਾ ਨੇੜੇ ਹੋ ਜਾ ਸੀਨੇ ਚੋਂ ਨਿਕਲੇ ਲਾਟ ਥੋੜਾ ਜਾ ਨੇੜੇ ਹੋ ਜਾ ਸੀਨੇ ਚੋਂ ਨਿਕਲੇ ਲਾਟ ਬਾਹਾਂ ਦੇ ਵਿੱਚ ਚੂੜਾ ਮੇਰੀਆਂ ਤਲੀਆਂ ਉੱਤੇ ਮਹਿੰਦੀ ਬਾਹਾਂ ਦੇ ਵਿੱਚ ਚੂੜਾ ਮੇਰੀਆਂ ਤਲੀਆਂ ਉੱਤੇ ਮਹਿੰਦੀ ਇੱਕ ਇੱਕ ਸਾਨਾ ਸਵਾਰੀ ਤੈਨੂੰ ਚੇਤੇ ਕਰਦੀ ਰਹਿੰਦੀ ਨਿੱਕੀ ਜਿੰਨੀ ਜਿੰਦ ਮੇਰੀ ਤੇਰੀ ਬੜੀ ਲੰਮੀ ਵਾਟ ਵੇ ਕਲਕੱਤੇ ਉੱਖੀਲਿਆਂ ਦੇ ਚੱਲੂੰਗੀ ਸਾਰੀ ਰਾਤ ਕਲਕੱਤੇ ਉੱਖੀਲਿਆਂ ਦੇ ਚੱਲੂੰਗੀ ਸਾਰੀ ਰਾਤ ਅੰਬਰ ਉੱਤੇ ਜਦ ਕਿਧਰੇ ਕੋਈ ਦੂਰ ਟਟੀਰੀ ਬੋਲੇ ਅੰਬਰ ਉੱਤੇ ਜਦ ਕਿਧਰੇ ਕੋਈ ਦੂਰ ਟਟੀਰੀ ਬੋਲੇ ਚੁਗਲ ਖੋਰ ਜਿਹਾ ਚੰਨ ਚੌਥ ਦਾ ਹੋ ਕੇ ਬਦਲਾ ਓਲੇ ਮਾਨ ਮਰਾੜਾ ਵਾਲੇ ਵਾਂਗੂ ਲੁਕ ਲੁਕ ਮਾਰੇ ਜਾਤ ਨੀ ਥੋੜਾ ਜਾ ਨੇੜੇ ਹੋ ਜਾ ਸੀਨੇ ਚੋਂ ਨਿਕਲੇ ਲਾਟ ਥੋੜਾ ਜਾ ਨੇੜੇ ਹੋ ਜਾ ਸੀਨੇ ਚੋਂ ਨਿਕਲੇ ਲਾਟ ਇੱਕ ਮਿੰਟ ਅਗਲਾ ਗੀਤ ਨਾਲ ਹੀ ਪੇਸ਼ ਕਰਨ ਲੱਗਿਆ ਸੁਣਨਾ ਜ਼ਰਾ ਗੌਰ ਨਾਲ ਇਹ ਗੀਤ ਇਸ ਤਰ੍ਹਾਂ ਹੈ ਵੀ ਇੱਕ 65-70 ਸਾਲ ਦੇ ਬਾਬੇ ਦੇ ਘਰੇ ਇੱਕ ਕਾਕਾ ਪੈਦਾ ਹੋ ਜਾਂਦਾ ਹਾਂ ਧਿਆਨ ਦੇਣਾ ਕਾਕਾ ਜੇ ਤਾਂ ਪਹਿਲਾ ਹੁੰਦਾ ਫਿਰ ਲੋਕ ਕਹਿੰਦੇ ਵੀ ਰੱਬ ਦੇ ਘਰ ਦੇਰ ਹੈ ਨੇਰ ਨਹੀਂ ਪਰ ਪਹਿਲਾ ਕਾਕਾ ਨਹੀਂ ਹੈ ਇਹ ਕਾਕਾ ਦੂਜਾ ਹੈ ਪਹਿਲਾ ਕਾਕਾ ਵਿਆਹਿਆ ਭਰਿਆ ਹੋਇਆ ਅਤੇ ਜਦੋਂ ਪਹਿਲੇ ਕਾਕ ਵੱਡੇ ਮੁੰਡੇ ਨੂੰ ਪਤਾ ਲੱਗਾ ਬਈ ਘਰੇ ਇੱਕ ਭਾਈ ਹੋਰ ਜੰਮ ਪਿਆ ਉਹ ਉਦਾਸ ਬੈਠਾ ਉਹਦੇ ਘਰ ਵਾਲੀ ਉਹਨੂੰ ਪੁੱਛਦੀ ਆ ਵੀ ਤੂੰ ਕਿਉਂ ਉਦਾਸ ਹੈ ਤੂੰ ਕਿਹੜੀਆਂ ਸੋਚਾਂ 'ਚ ਪਿਆ ਹੋਇਆ ਉਹ ਕਹਿੰਦਾ ਭਲੀਏ ਲੋਕੇ ਮੈਂ ਤਾਂ ਸਿਰਫ ਇਹ ਸੋਚਦਾ ਬਈ ਵਿਆਹ ਸਾਡਾ ਹੋਇਆ ਸੀ ਅਤੇ ਕਾਕਾ ਬਾਪੂ ਹੋਰਾਂ ਦੇ ਹੋ ਗਿਆ ਹਾਂਜੀ ਉਹਦੇ ਘਰ ਵਾਲੀ ਮਸ਼ਕਰੀ ਦੇ ਮੂਡ ਦੇ ਵਿੱਚ ਹੈ ਅਤੇ ਉਹ ਵਿਚਾਰਾ ਆਪਣੀ ਜ਼ਮੀਨ ਦੀ ਵੰਡ ਵੱਲੋਂ ਦੁਖੀ ਹੈ ਸੁਣਨਾ ਜ਼ਰਾ ਗੌਰ ਨਾਲ ਉਹ ਕੀ ਕਹਿੰਦਾ ਉਹ ਕੀ ਕਹਿੰਦੀ ਹੈ ਪਵੇ ਪੰਜੀਰੀ ਵੱਡੀਏ ਦਿਓਰ ਦੀਏ ਪਰ ਜਾਈਏ ਖੂਹ ਵਿੱਚ ਪਵੇ ਪੰਜੀਰੀ ਵੱਡੀਏ ਦਿਓਰ ਦੀਏ ਪਰ ਜਾਈਏ ਨੀ ਸ਼ਰੀਕ ਜੰਮ ਪਿਆ ਬਿੱਲੋ ਹੁਣ ਕੀ ਲਾਜ ਬਣਾਈਏ ਸ਼ਰੀਕ ਜੰਮ ਪਿਆ ਬਿੱਲੋ ਹੁਣ ਕੀ ਲਾਜ ਬਣਾਈਏ ਮੈਨੂੰ ਮੌਜ ਲੱਗ ਗਈ ਜੱਟਾ ਲਿਆ ਪੰਜੀਰੀ ਖਾਈਏ ਮੈਂ ਮੁੰਡਿਆਂ ਵਿੱਚ ਭੈਣ ਨੀ ਜੋਗਾ ਮਾਂ ਪਿਓ ਨੂੰ ਕੁਝ ਕਹਿਣ ਨੀ ਜੋਗਾ ਮੈਂ ਮੁੰਡਿਆਂ ਵਿੱਚ ਬਹਿਣ ਨੀ ਜੋਗਾ ਮਾਂ ਪਿਓ ਨੂੰ ਕੁਝ ਕਹਿਣ ਨੀ ਜੋਗਾ ਰੰਨ ਕੁੱਟਣ ਨੂੰ ਸ਼ੇਰ ਬੁੜੇ ਨਾਲ ਇੱਟ ਖੜਕਾ ਲੈਣ ਜੋਗਾ ਕਰਨਾ ਪੈਂਦਾ ਸਿਰ ਚੁੜ ਸਾਵਾ ਭੂਤ ਗਿਆ ਏ ਸਾਰਾ ਹੀ ਆਵਾ ਕਰਨਾ ਪੈਂਦਾ ਸਿਰ ਚੁੜ ਸਾਵਾ ਭੂਤ ਗਿਆ ਏ ਸਾਰਾ ਹੀ ਆਵਾ ਕਿਹੜੇ ਨੂੰ ਸਮਝਾਈਏ ਮੈਨੂੰ ਮੌਜ ਲੱਗ ਗਈ ਜੱਟਾ ਲਿਆ ਪੰਜੀਰੀ ਖਾਈਏ ਅਰੇ ਸ਼ਰੀਕ ਜੰਮ ਪਿਆ ਮਿਲੋ ਹੁਣ ਕੀ ਇਲਾਜ ਬਣਾਈਏ ਪੇਕਿਆਂ ਦੇ ਪਿੰਡ ਮੈਨੂੰ ਆਂਦੇ ਤਾਨੇ ਭਾਬੀ ਪੁੱਛਦੀ ਹੋਰ ਬੁੜੀ ਨੂੰ ਭੇਜ ਹਵੇਲੀ ਬਾਪੂ ਨੂੰ ਚਾਹ ਦੇਣ ਬਹਾਨੇ ਉਦੋਂ ਤਾਂ ਚਾਹ 'ਚ ਬਹੁਤਾ ਦੁੱਧ ਪਾ ਕੇ ਡੋਲੂ ਫੜਾ ਦਿੰਦੀ ਸੀ ਲੈ ਬੇਬੇ ਜੀ ਬਾਪੂ ਜੀ ਨੂੰ ਚਾਹ ਦੇ ਆ ਭੇਜ ਲਾ ਚਾਹ ਲੈ ਲਾ ਸਵਾਦ ਬੁੜੇ ਨੇ ਚਾਹ ਦਾ ਛਕਾ ਕੇ ਰੱਖ ਦਿੱਤਾ ਹੋਰ ਬੁੜੀ ਨੂੰ ਭੇਜ ਹਵੇਲੀ ਬਾਪੂ ਨੂੰ ਚਾਹ ਦੇਣ ਬਹਾਨੇ ਬੁੜੇ ਬੁੜੀ ਨੇ ਕਸਰ ਨਾ ਛੱਡੀ ਸ਼ਰੀਕ ਜੰਮ ਪਿਆ ਬਿੱਲੋ ਹੁਣ ਕੀ ਇਲਾਜ ਬਣਾਈਏ ਮੈਨੂੰ ਮੌਜ ਲੱਗ ਗਈ ਜੱਟਾ ਲਿਆ ਪੰਜੀਰੀ ਖਾਈਏ ਇੱਕ ਨਹੀਂ ਏ ਦੂਜੀ ਵਾਰੀ ਤੇ ਉਹ ਤੇਰੇ ਨਾਲ ਬੁੜੇ ਨੇ ਠੱਗੀ ਮਾਰੀ ਆਹੋ ਸਾਡਾ ਬੁੜਾ ਬੜਾ ਠੱਗ ਹੈ
तेरे बुढ़े नाल दो बारी ठगी मार गया। ओ किवें मैनू भी दस। पहला उदो जदों तेरा प्यो मैनू देखण आया, साडा बुढ़ा कहंदा जी 100 किले जमीन दे है, ते कल्ला कल्ला मुंडा है, हां जी इहदे हिस्से 100 किला जमीन आउंदी है। 100 कित्थे सी? 50 सी। आहो चलो 50 नाल गुजारा तां हो जांदा, हुण तां ओह छोटा आ गया, 25 रह गई है। हाले बुढ़े दे अगले प्रोग्राम दा पक्का पता नहीं हैगा। इक नहीं ये दूजी वारी प्यो तेरे नाल ठगी मारी। इके तुर जाओ सास मेरी ने जे यो कम रखिया जाए। 100 दिन नालों इक दिन चंगा बुढ़े बुढ़ी दा करके कंगा। 100 दिन नालों इक दिन चंगा बुढ़े बुढ़ी दा करके कंगा, क्यों ना जब मुकाइए। मैनू मौज लगे करे शरीक जम चा बिलो हुण की लाज बनाइए। बक्की दाड़ी चट्टा चट्टा मार दिते तावे साने काटा। बक्की दाड़ी चट्टा चट्टा मार दिते ता साने काटा। 326 बन जाए पावे एक दिन पौना पौयर काटा। 326 बन जाए पावे एक दिन पौना पौयर काटा। सारे पिंड शरीक जम प्या बिलो हुण की लाज बनाइए। मैनू मौज लग गई देखा लिया पंजीरी खाइए। करे सदीक जम ना ओ शरीक जम प्या हाँ जी हुणे तुसी मुहम्मद सदीक ते बीबी रणजीत जी कोलो दो दो गाने सुने ने। इन्हां दो दो गाने तो खुश होके कोई सज्जन इनाम भेजते ने, उन्हां सज्जनों के जरा नाम सुन लो। सरीन ब्रदर्स बठिंडा वाले 101 रुपया इनाम भेजते ने, तो 101 रुपया इनाम भेजते ने सानी रेडियो जलंधर वाले। खालसा ट्रेडिंग लुधियाने वाले भेजते ने 101 रुपया। बांगा जी पटियाले वाले तो चंडीगढ़ वाले 101 रुपया। भोली रेडियोज अमृतसर वाले तो लुधियाने वाले भी भेजते हैं 101 रुपया। वैसे इन्होंने दोवे सज्जा 200 रुपये चाहिए सी, क्योंकि दो शहरों के कब्जा करी बैठे ने। चलो कोई गल नहीं। हाँ जी तो न्यू ग्रामोफोन हाउस दिल्ली वाले भेजते हैं 101 रुपया, तो 101 रुपया ही भेजते हैं तुली ब्रदर फिरोजपुर वाले, तो 100 रुपया इनाम मुहम्मद सदीक जी के दोस्त हरलेक मान तो जोगिंदर औलख कनेडा वाले भेजते हैं। भी दोस्तों मैंने गल का बड़ा अफसोस है कि इन्होंने सज्जा ने इन्हें नाम तो ताड़ी किसी ने नहीं मारी, मेहरबानी करके ताड़ी मार दो। हाँ जी आ तो हुई ना गल। मैं इन सारे सज्जनों का इन्हों कलाकार वालों तन बर्बाद करता हाँ। दोस्तों धन्यवाद करने वाले सन बाबू सिंह जी मान मराड़ा वाले, तो मैं खुद इन्हों का धन्यवाद करदा। ये खूबसूरती नाल प्रोग्राम नू चला रहे ने। लाओ इन्हों की लिखी लोक गाथा सोहनी विचों बीबी रणजीत जी एक चीज़ पेश करते ने, जरा गौर नाल सुनना। ए उस वेले दी गल है जद सोहनी अपने मलूकड़े यार महिवाल नू मिलन वास्ते काली रात कहर दी सर्दी कड़कती बिजली ते वगदी तेज हनेरी विच चना दियां तूफानी लहरां दा मुकाबला करदी हुई अपने साधक इश्क दे सहारे कच्चे कड़े ते ठिल पैंदी ए अलावे ये किवें जांदी ए। पास यार वे कड़े आचना तो मैनू ला दे पार।
ਤੁਹਾਡੀ ਸੇਵਾ ਦੇ ਵਿੱਚ ਹੁਣ ਇੱਕ ਲੋਕ ਗਾਥਾ ਹੋਰ ਤੁਹਾਡੀ ਸੇਵਾ 'ਚ ਪੇਸ਼ ਕੀਤੀ ਜਾਂਦੀ ਹੈ, ਆਰਾਮ ਨਾਲ ਸੁਣੋ। ਜਦੋਂ ਹੀਰ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਦਾ ਹਰ ਨੌਜਵਾਨ ਸਮਝਦਾ ਹੈ ਮੇਰੀ ਮਹਿਬੂਬਾ ਦੀ ਗੱਲ ਹੋ ਰਹੀ ਹੈ। ਲਓ ਸੁਣੋ, ਹੀਰ ਹੀਰ ਖੇੜਿਆਂ ਦੀ ਡੋਲੀ ਚੜ ਕੇ ਤੁਰ ਜਾਂਦੀ ਹੈ, ਰਾਂਝਾ ਚਾਕ ਰੁੱਖਾਂ ਦੇ ਗਲ ਅਲੱਗ ਅਲੱਗ ਰੋਂਦਾ ਤੇ ਦੁਖੀ ਦਿਲ ਨਾਲ ਕੀ ਕਹਿੰਦਾ। ਮੱਛੀਆਂ ਤੇਰੀਆਂ ਮੈਥੋਂ ਚੜਦੀਆਂ ਨਹੀਂ, ਜਿੱਤੇ ਕਿੱਲੀਆਂ ਤੇ ਟੰਗ ਤਲਿਆਰੇ, ਹੱਸ ਕੇ ਵਿਦਿਆ ਤੂੰ ਦੇ ਆ ਸਾਨੂੰ ਨੀ, ਤੁਰ ਜਾਈਏ ਤਖਤ ਹਜ਼ਾਰੇ, ਹੱਥ ਕੁੱਟ ਕੇ ਗੱਡੀ ਨੂੰ ਪਾਇਆ ਨੀ, ਹੱਥ ਕੁੱਟ ਕੇ ਗੱਡੀ ਨੂੰ ਪਾਇਆ ਨੀ, ਰੋਂਦੀ ਜਾਵੇਂ ਉਤਲੇ ਮਨੋ ਸਾਨੂੰ ਜਿਉਂਦਿਆਂ ਨੂੰ ਮਾਰ ਮੁਕਾਇਆ ਨੀ, ਸਾਨੂੰ ਜਿਉਂਦਿਆਂ ਨੂੰ ਮਾਰ ਮੁਕਾਇਆ ਨੀ, ਰੋਂਦੀ ਜਾਵੇਂ ਉਤਲੇ ਮਨੋ ਹੱਥ ਕੁੱਟ ਕੇ। ਤੁਸੀਂ ਪਿਆਰ ਦੇ ਗੀਤ ਸੁਣੇ ਅਤੇ ਹੁਣ ਸੁਣੋ ਇੱਕ ਵਪਾਰ ਦਾ ਗੀਤ। ਕਈ ਵਾਰੀ ਢਾਬੇ ਵਾਲੇ ਭਰਾਵਾਂ ਨੇ ਕਿਹਾ ਵੀ ਤੁਸੀਂ ਸਾਰੇ ਲੋਕਾਂ ਦੇ ਗੀਤ ਗਾਉਂਦੇ ਹੋ, ਕੋਈ ਢਾਬੇ ਵਾਲਿਆਂ ਦਾ ਗੀਤ ਵੀ ਸੁਣਾ ਦਿਓ। ਅਤੇ ਲਓ, ਕਲਕੱਤੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਬਣੇ ਹੋਏ GT ਰੋਡ ਦੇ ਉੱਤੇ ਢਾਬੇ ਵਾਲਿਆਂ ਦੀ ਫਰਮਾਇਸ਼ 'ਤੇ ਗੀਤ ਪੇਸ਼ ਕੀਤਾ ਜਾਂਦਾ। ਸੁਣਨਾ ਜ਼ਰਾ ਗੌਰ ਨਾਲ। ਤੇ ਦੇਸੀ ਖਾਣਾ ਜਿਹੜਾ ਜੀ ਕਰਦਾ ਗਾਣਾ, ਵਧੀਆ ਤੇ ਦੇਸੀ ਖਾਣਾ ਜਿਹੜਾ ਜੀ ਕਰਦਾ ਗਾਣਾ, ਸੁਣ ਲਓ ਮਸ਼ੀਨ ਉੱਤੇ ਲਾ ਕੇ ਮਿੱਤਰਾਂ ਨੇ ਢਾਬਾ,
खोलिया सड़क उत्ते आके मित्रा ने ढाबा खोलिया सड़क उत्ते आके मित्रा ने ढाबा जिस दिन दा खोलिया ढाबा रेंदा बन ठणके बाबा जिस दिन दा खोलिया ढाबा रेंदा बन ठणके बाबा रेशमी जाकेट तड़का लामा जद कर दे क्योदा जेड़ा एक बारी खा जाए समझे कर अपने प्योदा जेड़ा एक बारी खा जाए समझे कर अपने प्योदा ऐने क्यों रहंदी तुरदी तू भी कद फिरदी तुरदी ऐने क्यों रहंदी तुरदी तू भी कद फिरदी तुरदी देख जी पराउठे खा के बाबे ने ढाबा खोलिया सड़क उत्ते आके मित्रा ने ढाबा खोलिया सड़क उत्ते आके मित्रा ने ढाबा बेंच तरक्का वाला ले मंजे डटे पेंडे दे थके टूटे इथे आ हुंदे कठे पौए दा इको हाड़ा पुरजी नू ला दे राड़ा पौए दा इको हाड़ा पुरजी नू ला दे राड़ा भुन दे मसाले पाके मित्रा ने ढाबा खोलिया सड़क उत्ते आके मित्रा ने ढाबा खोलिया सड़क उत्ते आके मित्रा ने ढाबा खोलिया सड़क उत्ते आके मित्रा ने ढाबा हाँ जी हाँ जी सुनो सुनो ये नाल ही तुहाडी सेवा दे विच एक ढाबिया ते बैठन वाले ट्रक ड्राइवर भरावां दा गीत सुनाउने आ जिहड़े अपने टूल बक्स ते लिखाई फिरदे हुंदे ने कन्नी कांटे पाए होए ने ते साडे वल तक बलिए 3700 वाले आए होए ने बजे ट्रक नी तड़क टाली विच बजे ट्रक नी तड़क टाली विच गोरे रंग दा प्याल शिकारा कागजी बदाम वारगी साडे दिल ते फेर गई यारा कागजी बदाम वारगी साडे दिल ते फेर गई यारा कागजी बदाम वारगी कली कहरी जांदी वेख छेड़ दे जनानी कली कहरी जांदी वेख छेड़ दे जनानी हुंदा नुक्स ड्राइवरां च पारा बारी विच तौड़ कढ़ के कोलों लंघदे मार ले लकारा बारी विच तौड़ कढ़ के कोलों लंघदे मार ले लकारा बारी विच तौड़ कढ़ के टट अख दब के पटक नीवी पा गई जांदी जांदी लखा दे नू कख दा बना गई अख दब के पटक नीवी पा गई जांदी जांदी लखा दे नू कख दा बना गई रब दी सो जावां रन लाल टैण जेही रब दी सो जावां रन लाल टैण जेही ओ मैं पट्टिया मापिया मारा ए कागजी बदाम वारगी अड दिल ते फेर गई यारा ए कागजी बदाम वारगी झाड़ पूंज के रखे सरदारा बारी विच तौड़ कढ़ के
ਬਾਗੀ ਤੇ ਅਲੈਦਾ ਹੋਈਆਂ ਬਾਰੀਆਂ ਅਜੇ ਮਸਾਂ ਚਾਰ ਪੰਜ ਕਿਸ਼ਤਾਂ ਸਿਤਾਰੀਆਂ ਹਿੱਲ ਗਈ ਬਾਡੀ ਤੇ ਅਲੈਦਾ ਹੋਈਆਂ ਬਾਰੀਆਂ ਅਜੇ ਮਸਾਂ ਚਾਰ ਪੰਜ ਕਿਸ਼ਤਾਂ ਸਿਤਾਰੀਆਂ ਹਾਲੇ ਤਾਂ ਬਚਾ ਹੋ ਗਿਆ ਇੰਜਣ ਦੇ ਵੱਲੋਂ ਹਾਲੇ ਤਾਂ ਬਚਾ ਹੋ ਗਿਆ ਇੰਜਣ ਦੇ ਵੱਲੋਂ ਨਹੀਂ ਤਾਂ ਲੱਗ ਜਾਂਦਾ ਕਾਰੋਬਾਰ ਸਾਰਾ ਇਹ ਕਾਗਜ਼ੀ ਬਦਾਮ ਵਾਰ ਗਈ ਸਾਡੇ ਦਿਲ ਤੇ ਫੇਰ ਗਈ ਦਿਲ ਤੇ ਫੇਰ ਗਈ ਯਾਰਾ ਇਹ ਕਾਗਜ਼ੀ ਬਦਾਮ ਵਾਰ ਗਈ ਪਿਆਰੇ ਦੋਸਤੋ ਤੁਸੀਂ ਪ੍ਰੋਗਰਾਮ ਦਾ ਬੜੇ ਮਜ਼ੇ ਨਾਲ ਆਨੰਦ ਮਾਣ ਰਹੇ ਹੋ ਫਰਮਾਇਸ਼ਾਂ ਤਾਂ ਹੋਰ ਵੀ ਬੜੀਆਂ ਨੇ ਪਰ ਇੱਕ ਬੜੇ ਮਸ਼ਹੂਰ ਗਾਣੇ ਦੀ ਸੱਜਰਾਂ ਨੇ ਫਰਮਾਇਸ਼ ਕੀਤੀ ਹੈ ਉਹ ਫਰਮਾਇਸ਼ ਕਰਦੇ ਨੇ ਜਲੰਧਰ ਤੋਂ ਮੁਲਤਾਨ ਮਿਊਜ਼ਿਕ ਹਾਊਸ ਵਾਲੇ ਅਤੇ ਜਲੰਧਰ ਤੋਂ ਹੀ ਪੰਜਾਬ ਰੇਡੀਓਜ਼ ਵਾਲੇ ਸੇਠੀ ਰੇਡੀਓਜ਼ ਅੰਮ੍ਰਿਤਸਰ ਵਾਲੇ ਅਤੇ ਮੋਦੀ ਰੇਡੀਓਜ਼ ਨਾਭਾ ਵਾਲੇ ਅਤੇ ਲੁਧਿਆਣਾ ਤੋਂ ਹਨ ਮਿਊਜ਼ਿਕ ਹਾਊਸ ਵਾਲੇ ਅਤੇ ਚਰਨਜੀਤ ਸਿੰਘ ਸਿੱਧੂ ਕੈਨੇਡਾ ਵਾਲੇ ਇਸ ਗਾਣੇ ਦੀ ਫਰਮਾਇਸ਼ ਕਰਦੇ ਨੇ ਬਈ ਭਰਾਓ ਇਸ ਗੀਤ ਦੀ ਫਰਮਾਇਸ਼ ਮੈਨੂੰ ਸ਼ਰਮਾ ਗ੍ਰਾਮੋਫੋਨ ਐਂਡ ਰੇਡੀਓਜ਼ ਹਾਊਸ ਹੁਸ਼ਿਆਰਪੁਰ ਵਾਲਿਆਂ ਨੇ ਵੀ ਕੀਤੀ ਹੈ ਅਤੇ ਮੈਂ ਤੁਹਾਡੀ ਸੇਵਾ ਵਿੱਚ ਸੁੱਚਾ ਸਿੰਘ ਸੂਰਮਾ ਪੇਸ਼ ਕਰਨ ਲੱਗਾ ਸੁਣੋ ਜ਼ਰਾ ਗੌਰ ਨਾਲ ਸੁੱਚਾ ਅਤੇ ਕੁੱਕਰ ਦੋਨੋਂ ਪਗਵਟ ਯਾਰ ਦੋਨੋਂ ਫੌਜ 'ਚ ਭਰਤੀ ਹੋਣ ਵਾਸਤੇ ਗਏ ਸੁੱਚਾ ਸਿੰਘ ਭਰਤੀ ਹੋ ਗਿਆ ਪਰ ਕੁੱਕਰ ਪਿੰਡ ਆ ਗਿਆ ਪਿੰਡ ਆ ਕੇ ਉਹਨੇ ਸੁੱਚਾ ਸਿੰਘ ਦੀ ਭਰਜਾਈ ਬੀਰੋ 'ਤੇ ਮੈਲੀ ਅੱਖ ਰੱਖ ਲਈ ਬੀਰੋ 'ਤੇ ਕੁੱਕਰ ਨੂੰ ਮਿਲਾਉਣ ਵਾਲਾ ਇੱਕ ਪਾਕ ਸਿੰਘ ਨਾਂ ਦਾ ਬੰਦਾ ਸੀ ਜਦੋਂ ਇਹ ਆਪਸ 'ਚ ਮਿਲਣ ਲੱਗੇ ਤਾਂ ਬੀਰੋ ਦੇ ਘਰ ਵਾਲੇ ਨਾਰਾਇਣ ਸਿੰਘ ਨੇ ਬੀਰੋ ਨੂੰ ਰੋਕਿਆ ਪਰ ਬੀਰੋ ਨਾ ਹਟੀ ਤਾਂ ਨਾਰਾਇਣ ਸਿੰਘ ਨੇ ਆਪਣੇ ਛੋਟੇ ਭਰਾ ਸੁੱਚਾ ਸਿੰਘ ਨੂੰ ਇੱਕ ਚਿੱਠੀ ਲਿਖੀ ਚਿੱਠੀ ਵਿੱਚ ਸਾਰੀ ਦਰਦ ਕਹਾਣੀ ਲਿਖ ਦਿੱਤੀ ਪੜ੍ਹ ਕੇ ਚਿੱਠੀ ਸੂਰਮਾ ਦੰਦ ਪੀ ਕੇ ਰਹਿ ਗਿਆ ਫੌਜ 'ਚੋਂ ਨੌਂ ਕਟਾ ਕੇ ਪਿੰਡ ਆ ਵੜਿਆ ਪਿੰਡ ਆ ਕੇ ਉਹਨੇ ਸਿਆਣੇ ਅਤੇ ਸੁਚੱਜੇ ਬੰਦਿਆਂ ਦੇ ਹੱਥ ਕੁੱਕਰ ਨੂੰ ਕਈ ਸੁਨੇਹੇ ਘੱਲੇ ਪਰ ਕੁੱਕਰ ਨੇ ਸੁੱਚਾ ਸਿੰਘ ਦੇ ਕਿਸੇ ਸੁਨੇਹੇ ਦੀ ਕੋਈ ਪਰਵਾਹ ਨਾ ਕੀਤੀ ਪਿੰਡ ਵਿੱਚ ਇੱਕ ਵਾਰ ਇੱਕ ਗਵੰਤਰੀ ਆ ਗਿਆ ਖਾੜਾ ਲੱਗਿਆ ਹੋਇਆ ਸੁੱਚਾ ਸਿੰਘ ਬੈਠਾ ਗਾਉਣ ਸੁਣਦਾ ਕੁੱਕਰ ਦੀ ਪਾਰਟੀ ਦੇ ਵਿੱਚੋਂ ਕਿਸੇ ਨੇ ਸਿੰਗੜੀ ਛੇੜ ਦਿੱਤੀ ਸੁੱਚਾ ਸਿੰਘ ਨੂੰ ਗੁੱਸਾ ਆ ਗਿਆ ਓ ਹੁਣ ਕੁੰਡੀਆਂ ਦੇ ਸਿੰਘ ਫਸ ਗਏ ਨੇ ਕੋਈ ਬੜੇਵੇਂ ਖਾਣੀ ਨਿਤਰੂਗੀ ਸੁਣਨਾ ਜ਼ਰਾ ਗੌਰ ਨਾਲ ਉੱਥੇ ਕੀ ਹੁੰਦਾ ਲਾ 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 ਹੋ ਗਈ ਖਾੜਾ ਗਿਆ ਹੱਲ ਸੀ ਕਰੋ ਕਾਰੀ ਤੌਰ ਤੇ ਸੁੱਚਾ ਤੇ ਮੱਲ ਸੀ ਲਾ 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 ਹੋ ਗਈ ਖਾੜਾ ਗਿਆ ਹੱਲ ਸੀ ਕਰੋ ਕਾਰੀ ਤੌਰ ਤੇ ਸੁੱਚਾ ਤੇ ਮੱਲ ਸੀ ਉਹ ਵਿੱਚ ਪੈ ਗਿਆ ਬੰਦੇ ਕੁਝ ਜ਼ਿੰਮੇਵਾਰ ਸੀ ਵਿੱਚ ਪੈ ਗਿਆ ਬੰਦੇ ਕੁਝ ਜ਼ਿੰਮੇਵਾਰ ਸੀ ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਸੀ ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ ਤਿੱਖੇ ਕੈਰੀ ਫਿਰ ਦੇ ਗੰਡਾ ਸੇ ਕੱਲ ਦੇ ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ ਦਾਰੂ ਪੀ ਕੇ ਵੀ ਹੱਚ ਪਲਾਉਂਦੇ ਬੱਕਰੇ ਮੁੱਛ ਫੁੱਟ ਮੁੰਡੇ ਹੋ ਕੇ ਦੋ ਦੁਹਾੜੇ 'ਚ ਮੁੱਛ ਫੁੱਟ ਮੁੰਡੇ ਹੋ ਕੇ ਦੋ ਦੁਹਾੜੇ 'ਚ ਚੋਬਰਾਂ ਦੀ ਟਾਣੀ ਫੇਰ ਆ ਗਈ ਖਾੜੇ 'ਚ ਉਹ ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ ਇੱਕੋ ਸਾਜ ਅਦੀਆ ਮੁਕਾਦਾ ਸ਼ੇਰ ਨੇ ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ ਇੱਕੋ ਸੱਚ ਅਦੀਆ ਮੁਕਾਦਾ ਸ਼ੇਰ ਨੇ ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ ਤੁਰ ਪੀ ਅਖੇਸ ਦੀ ਬੁੱਕਲ ਮਾਰ ਕੇ ਉਹ ਪੁੱਜ ਗਏ ਆਈ ਉੱਥੇ ਜਿੱਥੇ ਲੱਗਾ ਗਾਉਣ ਸੀ ਪੁੱਜ ਗਏ ਆਈ ਉੱਥੇ ਜਿੱਥੇ ਲੱਗਾ ਗਾਉਣ ਸੀ ਭਾਗ ਤੇ ਕੁੱਕਰ ਖਾੜੇ ਵਿੱਚ ਪਾਉਣੇ ਜੀ ਭਾਗ ਤੇ ਕੁੱਕਰ ਖਾੜੇ ਦੇ ਮੋਹਰੀ ਬਣ ਕੇ ਲੋਕਾਂ ਨੂੰ ਬਿਠਾਉਂਦੇ ਫਿਰਦੇ ਨੇ ਤੇ ਸੁੱਚਾ ਸਿੰਘ ਸੂਰਮਾ ਵੀ ਚਾੜ ਕੇ ਦਾਰੂ ਦਾ ਦੀਆ ਕੋਲ ਜਾ ਖਲੋਤਾ ਸੁਣਨਾ ਕੀ ਹੁੰਦਾ ਪੁੱਜ ਗਏ ਆਈ ਉੱਥੇ ਜਿੱਥੇ ਲੱਗਾ ਗਾਉਣ ਸੀ ਭਾਗ ਤੇ ਕੁੱਕਰ ਖਾੜੇ ਵਿੱਚ ਪਾਉਣ ਜੀ ਸੁੱਚੇ ਨੇ ਗਵੰਤਰੀ ਨੂੰ ਦਿੱਤਾ ਨੋਟ ਸੀ ਓ ਸੁੱਚੇ ਨੇ ਗਵੰਤਰੀ ਨੂੰ ਦਿੱਤਾ
ਦਾ ਨੋਟ ਸੀ ਮੱਲ ਨੇ ਕਸੂਤੇ ਮੌਕੇ ਮਾਰੀ ਚੋਟ ਸੀ ਸਈਆਂ ਨਾਲ ਵੀਰੋ ਲੈ ਕੇ ਲੰਘੀ ਪਾਣੀ ਨੂੰ ਆ ਸਈਆਂ ਨਾਲ ਵੀਰੋ ਲੈ ਕੇ ਲੰਘੀ ਪਾਣੀ ਨੂੰ ਮੈਂ ਡਾਂਗ ਨਾ ਵਸਾਉਂ ਕਰ ਵੀਰੋ ਰਾਣੀ ਨੂੰ ਆ ਸਈਆਂ ਨਾਲ ਵੀਰੋ ਲੈ ਕੇ ਲੰਘੀ ਪਾਣੀ ਨੂੰ ਡਾਂਗ ਨਾ ਵਸਾਉਂ ਕਰ ਵੀਰੋ ਰਾਣੀ ਨੂੰ ਆ ਹਾਏ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ ਹਾਏ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ ਮਾਨੇ ਜੇ ਕੋਈ ਪੁੱਤ ਜੰਮਿਆ ਜਹਾਨ 'ਚ ਸੁਣ ਕੇ ਇਹ ਅੱਗ ਲੱਗ ਗਈ ਸਰੀਰ ਨੂੰ ਸੁਣ ਕੇ ਇਹ ਅੱਗ ਲੱਗ ਗਈ ਸਰੀਰ ਨੂੰ ਚੜ ਗਿਆ ਕਰੋਧ ਸੁੱਚੇ ਸੂਰਬੀਰ ਨੂੰ ਸੁਣ ਕੇ ਇਹ ਅੱਗ ਲੱਗ ਗਈ ਸਰੀਰ ਨੂੰ ਚੜ ਗਿਆ ਕਰੋਧ ਸੁੱਚੇ ਸੂਰਬੀਰ ਨੂੰ ਗੁੱਸੇ 'ਚ ਵਗਾ ਕੇ ਭਰਾਂ ਖੇਸ ਮਾਰਿਆ ਗੁੱਸੇ 'ਚ ਵਗਾ ਕੇ ਭਰਾਂ ਖੇਸ ਮਾਰਿਆ ਸੂਰਮੇ ਨੇ ਫੇਰ ਮੱਲ ਨੂੰ ਵੰਗਾਰਿਆ ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਵੇ ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਵੇ ਪਿੱਛੋਂ ਤੂੰ ਨਾ ਰਹਿਣੇ ਨੂੰ ਤਕਾ ਲਿਆ ਕੱਲਾ ਵੇ ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਵੇ ਪਿੱਛੋਂ ਤੂੰ ਨਾ ਰਹਿਣੇ ਨੂੰ ਤਕਾ ਲਿਆ ਕੱਲਾ ਵੇ ਚੰਗੀ ਪੱਗ ਵੱਟੀਆਂ ਦੀ ਪਾਲੀ ਲੱਜ ਤੂੰ ਚੰਗੀ ਪੱਗ ਵੱਟੀਆਂ ਦੀ ਪਾਲੀ ਲੱਜ ਤੂੰ ਬਚ ਕੇ ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ ਲਾਲਾ ਲਾਲਾ ਹੋ ਗਈ ਖਾੜਾ ਵਿੱਚ ਰਹਿ ਗਿਆ ਖਿੰਡ ਗਏ ਸਰੋ ਤੇ ਮਚੀ ਹਾਹਾਕਾਰ ਸੀ ਖਿੰਡ ਗਏ ਸਰੋ ਤੇ ਮਚੀ ਹਾਹਾਕਾਰ ਸੀ ਭੱਜ ਚੱਲੇ ਜਿੰਨੇ ਕੁੱਕਰ ਦੇ ਯਾਰ ਸੀ ਪੈਂਦੀਆਂ 'ਚ ਕਿਹੜਾ ਖੜਦਾ ਬਾਈ ਸਭ ਨੱਠ ਜਾਂਦੇ ਨੇ ਖਿੰਡ ਗਏ ਸਰੋ ਤੇ ਮਚੀ ਹਾਹਾਕਾਰ ਸੀ ਭੱਜ ਚੱਲੇ ਜਿੰਨੇ ਕੁੱਕਰ ਦੇ ਯਾਰ ਸੀ ਫੇਰ ਰਹੀ ਕਿਸੇ ਨੂੰ ਕਿਸੇ ਦੀ ਸਿਆਣਨਾ ਫੇਰ ਰਹੀ ਕਿਸੇ ਨੂੰ ਕਿਸੇ ਦੀ ਸਿਆਣਨਾ ਸੁੱਚਾ ਕਹਿੰਦਾ ਭੱਜਿਆਂ ਨੂੰ ਦਿੰਦਾ ਜਾਣਨਾ ਪਹਿਲੀ ਗੋਲੀ ਮਾਰੀ ਕੁੱਕਰ ਦੇ ਪੱਟ 'ਚ ਪਹਿਲੀ ਗੋਲੀ ਮਾਰੀ ਕੁੱਕਰ ਦੇ ਪੱਟ 'ਚ ਉਹ ਗੇੜਾ ਖਾ ਕੇ ਡਿੱਗ ਪਿਆ ਜਮੀਂ ਤੇ ਚੱਟ 'ਚ ਕੁੱਕਰ ਦੀ ਹਿੱਕ ਉੱਤੇ ਪੈਰ ਤਾਰ ਕੇ ਕੁੱਕਰ ਦੀ ਹਿੱਕ ਉੱਤੇ ਪੈਰ ਤਾਰ ਕੇ ਸੁੱਚਾ ਕਹਿੰਦਾ ਯਾਰੋ ਅੱਖਾਂ ਲਾਲ ਕਰਕੇ ਦੱਸ ਮੱਲਾ ਕਿੱਥੇ ਨੇ ਹਾਂ ਮੈਂ ਜੀ ਤੇਰੇ ਹੋਏ ਦੱਸ ਮੱਲਾ ਕਿੱਥੇ ਨੇ ਹਾਂ ਮੈਂ ਜੀ ਤੇਰੇ ਹੋਏ ਉਹ ਵੀ ਆ ਕੇ ਵੇਖ ਲੈਣ ਹੱਥ ਮੇਰੇ ਹੋਏ ਦੱਸ ਮੱਲਾ ਕਿੱਥੇ ਨੇ ਹਾਂ ਮੈਂ ਜੀ ਤੇਰੇ ਹੋਏ ਉਹ ਵੀ ਆ ਕੇ ਵੇਖ ਲੈਣ ਹੱਥ ਮੇਰੇ ਹੋਏ ਜਾਣਵੀ ਦੇ ਸੁੱਚੇ ਆ ਕੁੱਕਰ ਕੂਕਦਾ ਜਾਣਵੀ ਦੇ ਸੁੱਚੇ ਆ ਕੁੱਕਰ ਕੂਕਦਾ ਇਹਨੇ ਵਿੱਚ ਕੋੜਾ ਦੱਬਤਾ ਬੰਦੂਕ ਦਾ ਮੱਲ ਦਾ ਜਹਾਨ ਤੋਂ ਮੁਕਾਦਾ ਸੀਰ ਸੀ ਮੱਲ ਦਾ ਜਹਾਨ ਤੋਂ ਮੁਕਾਦਾ ਸੀਰ ਸੀ ਤੇ ਪਲਾਂ ਵਿੱਚ ਠੰਡਾ ਹੋ ਗਿਆ ਸਰੀਰ ਸੀ ਹੋ ਬਈ ਪਾਗ ਲੈ ਕੇ ਕੰਧ ਦੇ ਖੜਾ ਸੀ ਓਲੇ ਨੂੰ ਚੱਟ ਪਿੱਛੇ ਤੋਰਤਾ ਵਿਚੋਲੇ ਨੂੰ ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ ਸਾਰੇ ਪਿੰਡ ਵਿੱਚ ਵਰਤਾ ਤਾਂ ਕਹਿਰ ਸੀ ਦੋਵੇਂ ਲਾਸ਼ਾਂ ਪਈਆਂ ਸੱਥ 'ਚ ਖਲਾਰੀਆਂ ਦੋਵੇਂ ਲਾਸ਼ਾਂ ਪਈਆਂ ਸੱਥ 'ਚ ਖਲਾਰੀਆਂ ਦਿਨ ਖੜੇ ਬੰਦ ਹੋ ਗਏ ਬੂਹੇ ਬਾਰੀਆਂ ਗਲੀਆਂ ਦੇ ਵਿੱਚ ਸੀ ਸਨਾਟਾ ਛਾ ਗਿਆ ਗਲੀਆਂ ਦੇ ਵਿੱਚ ਸੀ ਸਨਾਟਾ ਛਾ ਗਿਆ ਹੋਇਆ ਕੈਰਵਾਨ ਜੱਟ ਘਰੇ ਆ ਗਿਆ ਗੁੱਸੇ ਦੇ ਵਿੱਚ ਦੋ ਖੂਨ ਕਰਕੇ ਆਪਣੀ ਪਰਜਾਈ ਵੀਰੋ ਕੋਲੇ ਆ ਵੜਿਆ ਇਹ ਕਹਿਣ ਵਾਸਤੇ ਵੀ ਤੇਰੇ ਪੈਰੋਂ ਇਹ ਸਾਰੀ ਗੱਲ ਵਿਗੜੀ ਹੈ ਸੁਣਨਾ ਜ਼ਰਾ ਗੌਰ ਨਾਲ ਵੇਖ ਕੇ ਜੜਦੀਆਂ ਲਾਲ ਅੱਖਾਂ ਵੀਰੋ ਥਰ ਥਰ ਕੰਬਣ ਲੱਗੀ ਕੀ ਕਹਿੰਦੀ ਹੈ ਗਲੀਆਂ ਦੇ ਵਿੱਚ ਸੀ ਸਨਾਟਾ ਛਾ ਗਿਆ ਹੋਇਆ ਕੈਰਵਾਨ ਜੱਟ ਖੜੇ ਆ ਗਿਆ ਵੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ ਵੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ ਸੁੱਚਾ ਕਹਿੰਦਾ ਤੈਨੂੰ ਵੀ ਚੰਗਾਉਣਾ ਚੋਟੀਆਂ ਐਵੇਂ ਰਹੀ ਪੁੱਲੀ ਕੁੱਕਰ ਦੀ ਕੂਕ 'ਚ ਐਵੇਂ ਰਹੀ ਪੁੱਲੀ ਕੁੱਕਰ ਦੀ ਕੂਕ 'ਚ ਤਾਰ ਤੂੰ ਸਪਾ ਲੈ ਸੁੱਚੇ ਨੀ ਬੰਦੂਕ 'ਚ ਕਹਿੰਦਾ ਹੁਣ ਗੱਲੋਂ ਨਾ ਮੁੱਕਰ ਪਾਪੀਏ ਮੁਕਰ ਪਾਪੀਏ ਸੁੱਤਾ ਪਿਆ ਸੱਥ ਚੁੱਕ ਕਰ ਪਾਪੀਏ ਕਹਿੰਦਾ ਹੁਣ ਗੱਲੋਂ ਨਾ ਮੁਕਰ ਪਾਪੀਏ ਸੁੱਤਾ ਪਿਆ ਸੱਥ ਚੁੱਕ ਕਰ ਪਾਪੀਏ ਪਾਲਾ ਗਹਿਣੇ ਤੂੰ ਵੀ ਹੁਣ ਹੋ ਜਾ ਚਾਰਨੀ ਪਾਲਾ ਗਹਿਣੇ ਤੂੰ ਵੀ ਹੁਣ ਹੋ ਜਾ ਚਾਰਨੀ ਵੱਟੀਏ ਮਜਾਜਣੇ ਉਡੀਕੇ ਯਾਰਨੀ ਪਾਲਾ ਗਹਿਣੇ ਤੂੰ ਵੀ ਹੁਣ ਹੋ ਜਾ ਚਾਰਨੀ ਵੱਡੀਏ ਮਜਾਜਣੇ ਉਡੀਕੇ ਯਾਰਨੀ ਵੀਰੋ ਕਹਿੰਦੀ ਸੁੱਚੇ ਨੂੰ ਬਾਰੇ ਜਨੈਣਿਆ ਵੀਰੋ ਕਹਿੰਦੀ ਸੁੱਚੇ ਨੂੰ ਬਾਰੇ ਜਨੈਣਿਆ ਵੇ ਫੱਟ ਦੂਗਾ ਘਰ ਤੇਰਾ ਟੁੱਟ ਪੈਣਿਆ
ਸੁੱਚਾ ਸੋਨੇ ਵੱਟ ਮਾਰਿਆ ਸਹਾਰ ਕੇ ਸੁੱਚਾ ਸੋਨੇ ਵੱਟ ਮਾਰਿਆ ਸਹਾਰ ਕੇ ਚੌਂਤੇ ਉੱਤੇ ਡਿੱਗ ਪੀ ਚੰਗਾੜ ਮਾਰ ਕੇ ਇੱਕ ਉੱਤੇ ਗੋਡਾ ਰਗਾ ਤੇ ਬੰਦੂਕ ਸੀ ਇੱਕ ਉੱਤੇ ਗੋਡਾ ਰਗਾ ਤੇ ਬੰਦੂਕ ਸੀ ਦਾਗ ਦਿੱਤਾ ਕੋੜਾ ਤੇ ਸੁਣੀ ਨਾ ਕੂਕ ਸੀ ਇੱਕ ਉੱਤੇ ਗੋਡਾ ਰਗਾ ਤੇ ਬੰਦੂਕ ਸੀ ਦਾਗ ਦਿੱਤਾ ਕੋੜਾ ਤੇ ਸੁਣੀ ਨਾ ਕੂਕ ਸੀ ਹੋ ਵੀ ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ ਫਿਰ ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ ਮੈਂ ਮੁਕਰੀ ਨਾ ਖਾਵਾਂ ਜਾ ਕੱਟ ਲਿਆ ਮਿੱਤਰਾ ਜਿਹੜੀ ਕੁੜਤੀ ਹੇਠ ਦੀ ਪਾਵਾਂ ਕੁੜਤੀ ਦੀ ਬਿਉਂ ਤੋਂ ਬੁਰੀ ਨੀ ਜੀ ਦਾ ਹਿੱਕ ਦੇ ਹੇਠ ਗੜਾਵਾਂ ਮਿੱਤਰਾਂ ਦੀ ਚਾਦਰ ਤੇ ਕੁੰਡ ਕੱਢ ਕੇ ਮੋਰ ਨੀ ਪਾਵਾਂ ਮਿੱਤਰਾਂ ਦੀ ਚਾਦਰ ਤੇ ਕੁੰਡ ਕੱਢ ਕੇ ਮੋਰ ਨੀ ਪਾਵਾਂ ਮਿੱਤਰਾਂ ਦੀ ਚਾਦਰ ਤੇ ਹਾਰੀ ਯਾਰੀ ਯਾਰੀ ਹਾਰੀ ਪਾ ਹਾਰੀ ਯਾਰੀ ਯਾਰੀ ਅੱਖ ਤੇਰੇ ਵਿੱਚ ਰੱਖਦੀ ਕੁੰਡ ਕੱਢਦੀ ਸ਼ਰਮ ਦੀ ਮਾਰੀ ਲੱਡੂਆਂ ਨੇ ਤੂੰ ਪੱਟਤੀ ਨੀ ਤੇਰੀ ਪਟਿਆ ਪਟਵਾਰੀ ਮੋਲੀ ਫੁੱਲ ਵਰਗੀ ਸਾਰੇ ਪਿੰਡ ਚ ਮਜਾਜਣ ਭਾਰੀ ਹੌਲੀ ਹੌਲੀ ਸੰਗ ਖੁੱਲ ਜਾਉ ਅਜੇ ਸੱਜਰੀ ਮੁਲਾਜੇ ਦਾਰੀ ਛੱਡ ਮੇਰੀ ਬਾਂਹ ਮਿੱਤਰਾ ਛੱਡਣੋ ਪਈ ਫੁਲਕਾਰੀ ਛੱਡ ਮੇਰੀ ਬਾਂਹ ਮਿੱਤਰਾ ਛੱਡਣੋ ਪਈ ਫੁਲਕਾਰੀ ਛੱਡ ਮੇਰੀ ਬਾਂਹ ਮਿੱਤਰਾ ਉਹ ਬਾਰੀ ਬਰਸੀ ਖੱਟਣ ਗਿਆ ਸੀ ਤੇ ਖੱਟ ਕੇ ਲਿਆਂਦੇ ਛੋਲੇ ਉਹ ਵਿੱਚ ਤੇਰੀ ਬੈਠਕ ਦੇ ਥਾਣੇਦਾਰ ਦਾ ਕਬੂਤਰ ਬੋਲੇ ਤੇਰੀ ਬੈਠਕ ਦੇ ਥਾਣੇਦਾਰ ਦਾ ਕਬੂਤਰ ਬੋਲੇ ਵਿੱਚ ਤੇਰੀ ਬੈਠਕ ਦੇ ਥਾਣੇਦਾਰ ਦਾ ਕਬੂਤਰ ਬੋਲੇ ਵਿੱਚ